ਹਾਂਜੀ ਸਰ ਮੈਂ ਸਤਿ ਸ਼੍ਰੀ ਅਕਾਲ ਜੀ। ਤੇ ਇਹ ਕਿਹੜਾ ਡੇਅਰੀ ਫਾਰਮ ਜੀ? ਆਪਣਾ ਹੀ ਮਾਨ ਡੇਅਰੀ ਫਾਰਮ ਹੈ ਜੀ, ਐਲਾਹਾਬਾਦ ਜ਼ਿਲ੍ਹਾ ਸਰਸਾ, ਹਰਿਆਣੇ ਤੋਂ ਹੈ ਜੀ। ਠੀਕ ਹੈ ਜੀ। ਹਰਿਆਣਾ ਤੋਂ ਕਿ ਆਪਣੇ ਇੱਥੋਂ ਮਤਲਬ ਦਾ ਰਾਜਸਥਾਨ ਸਟਾਰਟ ਹੋ ਗਿਆ ਨਾ ਬਸ ਕਿ ਇੱਥੋਂ 10 ਕਿਲੋਮੀਟਰ ਬਾਅਦ ਰਾਜਸਥਾਨ ਸ਼ੁਰੂ ਹੋਇਆ ਜੀ। ਰਾਜਸਥਾਨ ਦਾ ਬਾਰਡਰ ਆ ਗਿਆ ਨਾ। ਹਾਂਜੀ ਹਾਂਜੀ ਠੀਕ ਹੈ ਜੀ। ਤੇ ਟ੍ਰਿਮਿੰਗ ਆਪਾਂ ਦੂਜੀ ਵਾਰ ਕਰੀ ਇੱਥੇ? ਹਾਂਜੀ, ਦੂਜੀ ਵਾਰ ਕੀਤੀ, ਪਿਛਲੇ ਸਾਲ ਕੀਤੀ ਸੀ ਇੱਕ ਵਾਰੀ। ਹਾਂ ਆਪਾਂ ਨੂੰ ਕੰਮ ਵਧੀਆ ਲੱਗਿਆ, ਆਪਾਂ ਐਤਕੀ ਦੁਬਾਰਾ ਮਤਲਬ ਆਪਾਂ ਤੁਹਾਨੂੰ। ਠੀਕ ਹੈ। ਹੁਣ ਬਾਕੀ ਫਿਰ ਵੀ ਆਪਣੇ ਨਾ ਕਿਉਂਕਿ ਰੇਤਾ ਕਰਕੇ ਗਾਰੇ ਜੇ ਘੱਟ ਰਹਿੰਦੇ ਗਾਈਆਂ ਕਰਕੇ ਤਾਂ ਕਰਕੇ ਸਾਲ ਕੱਢ ਗਏ, ਨਹੀਂ ਐਚਐਫ ਦੀ 6 ਮਹੀਨੇ ਬਾਅਦ ਜ਼ਰੂਰਤ ਪੈਂਦੀ ਹਾਂ ਹੈ। ਹਾਂ 6 ਮਹੀਨੇ ਬਾਅਦ ਹਾਂ ਆਪਣੇ ਕੋਲ ਡਰਾਈ ਰਹਿੰਦਾ ਜ਼ਿਆਦਾ ਰੇਤੇ ਕਰਕੇ। ਆਪਣਾ ਥੋੜਾ ਡਰਾਈ ਏਰੀਆ ਆ ਗਿਆ ਜੀ। ਹਾਂ ਇਹ ਡਰਾਈ ਏਰੀਆ ਆ ਗਿਆ। ਰਾਜਸਥਾਨ ਹਰਿਆਣਾ ਦੇ ਲਵੇ ਇੱਧਰ ਬਾਰਡਰ ਦੇ ਲਵੇ ਸਾਰੇ ਸਾਲ ਬਾਅਦ ਨਿਕਲ ਜਾਂਦਾ ਸਾਲ। ਹਾਂਜੀ ਹਾਂਜੀ ਹਾਂਜੀ। ਤੇ ਕੰਮ ਪੂਰਾ ਸਰੀਆ ਹੋਇਆ। ਹਾਂ ਕੰਮ ਪੂਰਾ ਵਧੀਆ ਹੋਇਆ ਜੀ। ਪਹਿਲਾਂ ਆਪਾਂ ਟ੍ਰੀਟਮੈਂਟ ਵਗੈਰਾ ਹੈਗਾ ਸੀ, ਹੁਣ ਟ੍ਰੀਟਮੈਂਟ ਨਹੀਂ ਹੈਗਾ। ਹਾਂ ਹਾਂ ਹੁਣ ਗੱਲ ਆਪਣਾ ਨਾਰਮਲ ਟ੍ਰਿਮਿੰਗ ਕੀਤੀ ਸਾਰੇ। ਹਾਂ ਬਸ ਫਿਰ ਵੀ ਨਾਰਮਲ ਟ੍ਰਿਮਿੰਗ ਹੀ ਰਿਹਾ ਕਰੂਗੀ। ਹਾਂ ਹਾਂ ਕੋਈ ਕ੍ਰਿਟੀਕਲ ਕੇਸ ਨਹੀਂ ਆਇਆ ਕਰੂਗਾ। ਪੂਰਾ ਵਧੀਆ ਹੋਇਆ ਜੀ। ਮਨ ਨੂੰ ਤਸੱਲੀ ਹੈ ਪੂਰੀ। ਹਾਂਜੀ ਹਾਂਜੀ ਪੂਰੀ। ਚਲੋ ਕੋਈ ਨਾ, ਉਹ ਥੋੜਾ ਲੇਟ ਹੋ ਗਿਆ ਨਾ, ਉਹਦੇ ਲਈ ਸੌਰੀ। ਬਾਕੀ ਹਾਂ ਕੋਈ ਨਾ, ਬਾਕੀ ਫਿਰ ਆਪਾਂ ਟਾਈਮ ਦੇ ਟਾਈਮ ਕੰਟੀਨਿਊ ਸਾਲ ਬਾਅਦ ਕਰਦੇ ਰਹੇ। ਸਾਲ 'ਚ ਵੀ ਕਰਵਾ ਲਈ ਫਿਰ ਵੀ ਬੈਟਰ ਆ। ਹਾਂ ਹਾਂ ਥੋੜਾ ਦੂਰ ਰਹੇ ਨੇ ਤਾਂ ਕਰਕੇ। ਹਾਂ ਉਹੀ ਗੱਲ ਵੀ, ਬਾਕੀ ਖਰਚਾ ਗੱਡੀ ਗੁੱਡੀ ਦਾ ਹੋਰ ਹੋ ਜਾਂਦਾ। ਚਲੋ ਬਾਕੀ ਠੀਕ ਹੈ ਜੀ। ਸਤਿ ਸ਼੍ਰੀ ਅਕਾਲ। ਠੀਕ ਹੈ।